डंडौत बंदन अनक बार सर्व कला समरथ डोलन ते राखो प्रभु नानक दे कर हाथ। मन तू ज्योत स्वरूप है अपना मूल पहचान, मन हर जी तेरे नाल है गुरमति रंग मान। साथो पुल दे आसान ना तो सादे किते हुए सावे अखियां दे रहिंदे ने समय जो बीते हुए खाकरनिया नू अरशिया डोन वालियो साड़ी जिंदगी नू स्वर्ग बनोन वालियो साड़ी जिंदगी नू स्वर्ग बनोन वालियो। साथो पुल दे आसान ना तू सादे किते हुए सावे अखियां दे रहिंदे ने समें जो बीते हुए खा करुनिया नू अरशिया डोन वालियो साड़ी जिंदगी नू स्वर्ग बनोन वालियो साड़ी जिंदगी नू स्वर्ग बनोन वालियो। लिखती पंजाबी बोली तुसाने रची एक संगत पंगत वेख कुदरत नची सच खंड मात लोक ते लियोन वालियो साड़ी जिंदगी नू स्वर्ग बनोन वालियो साड़ी जिंदगी नू स्वर्ग बनोन वालियो। रची जो मच ठारे हिर दे लाई लुहाते सुमाती वेखी सच्चे हिर दे ओ जाच वतना तो मरना दी सखोण वाले ओ जाच वतना तो जाच वतना तो मरना दी सखोण वाले ओ साडी जिंदगी नू स्वर्ग बनोन वालियो साड़ी जिंदगी नू स्वर्ग बनोन वालियो। फेर पैन तलवारा वैरी सोते गज के सेवा सिखी दी कमाई सुख सारे तज के सदमहिंदा परे मरते गोण वालियो साड़ी जिंदगी नू स्वर्ग बनोन वालियो साड़ी जिंदगी नू स्वर्ग बनोन वालियो। दे सकदे आसान हिंद वासिया पदा वारे पुआ दे पुत्र वारा सिर बाप दा पिता भारत दी सीस नू चढ़ाउण वालियो साड़ी जिंदगी नू स्वर्ग बनोन वालियो साड़ी जिंदगी नू स्वर्ग बनोन वालियो। बुड्ढी माँ ते दुलारे चार वार साडे लई बुड्ढी माँ ते दुलारे चार वार साडे लई दुख कहरा विच जंग न सहारे साडे लई शान खालसे दी उच्ची चमकौण वालियो साडी जिंदगी नू स्वर्ग बनाउण वालियो साडी जिंदगी नू स्वर्ग बनाउण वालियो। सांतर डर मुक दे दिला चो कट के साडे संगल गुलामी दे गला चो वड के चंडा खालसे दा देश च चलाउण वालियो
साडी जिंदगी नू स्वर्ग बनाउण वाली ओ साडी जिंदगी नू स्वर्ग बनाउण वाली ओ मिट पंकिया दत्तां ने माड़िया विचारां नू नब्बे सदियां दे खांदे साडी नित मारां नू साडी कीमत सरूप जी वधाउण साडी जिंदगी नू स्वर्ग बनाउण वाले ओ साडी जिंदगी नू स्वर्ग बनाउण वाले ओ आजा ना बाहो शाह ना शाहो राजा ना राज पाना ना पान देवान देव उपमा महान ऐसे दीन दयाल सतगुरु गुरु ग्रंथ साहिब दी पावन पवित्र गोद अंदर सज बैठे पवित्र आत्मा गुरु खालसा साह संगत जीओ आओ सब तो पहला फतेह दे सिमरन नाल जुड़िए। फतेह एक सिमरन है जो कलगियां वाले पातशाह महाराज जी ने अमृत छकाण वेले अपने खालसे नूं बख्शिश कीता। जिग्यासुआं ने एक वार कलगी वाले पातशाह नूं पुछिया, महाराज तुहाडे जगत छड जाण तों बाद जे तुहाडा किसे ने दर्शन करना होए ते फिर? उन्हां आख्या मैं खालसे विच होवांगा, किसे सजे हुए खालसे नूं वेख लिओ ते अपने मन विच उहनूं इह अकीदा बना के वेखिओ कि मैं गुरु गोबिंद सिंह दे सरूप नूं वेख रिहा, मैं तुहानूं उहदे विच बैठा दसांगा, उह मेरा टिकाणा होवेगा। जिस तरह रिखी नारद ते सवाल करन ते भगवान ने आख्या सी, उहने आख्या जी तुसीं कदे कदे लभदे नहीं कईआं टिकाणिआं ते। रिखी नारद जिहड़ा उह ब्रह्मा दा पुत्तर सी, उहने आख्या तुसीं कईआं टिकाणिआं ते कई वार मिलदे नहीं। उहने आख्या जदों मैं तुहानूं किते वी ना लभां ना, मेरा टिकाणा उत्थे होएगा जिथे हरी का जस हो रहा होएगा ते लोग जुड़ के बैठे होणगे, उत्थे आके मैनू लभ लिओ, मेरा टिकाणा होएगा। बिलकुल उसे धारणा मुताबक साहब गुरु गोबिंद सिंह महाराज कहण लगे, भाई सिखो जे मैनू किसी ने लभना ना ते मेरी मर्यादा अनुसार सजिया होया कोई सिंह लभ लिओ, मैं तुहानूं उहदे विच बैठा दिसांगा, उह मेरा टिकाणा होएगा। बाकी दुनिया के पैगंबरां ने अपनी उम्मत नूं इह माण नहीं दिता, शायद साढ़े अंदर इह कमी है कि असीं इहनूं संभाल नहीं सके। सवाल करने फिर सवाल किया, महाराज जे तुहाडा सजिया होया सिंह कोई वेखण नूं ना लभे ते फिर तुहाडा दर्शन किवें होवे? सवाल करन वाले बड़े अजीब हुंदे आ, ताड़ने वाले क्यामत की नज़र रखते हैं। हजूर कलगियां वाले पातशाह महाराज कहण लगे, फिर तू अपने गात्रे पई तलवार म्यान विचों कढ ली, इहनू फतेह बुला के ते इहदी तिखी धार वल्ले वेखी, मैं तेनू तेग दी तिखी धार दे विचों नजर आऊंगा ते जे मैनू सिंह विचों लभणा ना ते जदों तू फतेह बुलाएगा उदों मैं तेनू दिस पांगा। फतेह एक सिमरन है जिहदे विचों साहिब गुरु गोबिंद सिंह महाराज जी का दर्शन हुंदा। आओ मिलके फतेह बुलाइए, बंदे दी कोई समर्था नहीं कि वह कोई गुरु दी गल कर सके। गुरु पूरा है, मनुख अधूरा है ते अधूरा मनुख पूरे गुरु दी की गल करेगा। मनुख जिहड़ा पंज भूतक शरीर दे अंदर घिरिया, परमेश्वर जिहड़ा वह शरीर विच नहीं, परमेश्वर बेहदा है ते बेहदे परमेश्वर दी एक हद वाला जीव की गल करेगा। सिख करे गुरु दी लखता नहीं कर सकता, सिख ते गुरु दे प्यार दा प्रतीक है ते प्यार दे विच कदे अकल काम नहीं आउंदी, उत्थे छरदा ते जज्बा काम आउंदा। आओ बेनती करा पहला फतेह बुलाइए ते फिर जो तुसी सानू बुद्धि बख्शोगे मैं अपने समय दी स्थिति नूं मुख रखदिआं कुछ कहण दा यतन करूंगा। सारी संगत साहिबां नूं सीस च नवाओ ते गज के आखो जी वाहिगुरु जी का खालसा वाहेगुरु जी की फतेह। कबीर सोई मुख तन है
जामुख कहिए राम देही किसकी बापुरी पवित्र होए गो गुराम। ओ नाम जपन वाली देही ते पवित्र होनी होनी आ, ओ शहर पवित्र हो जांदा, ओ लाका पवित्र हो जांदा जिथे कोई रब दा प्यारा बह के बंदगी करदा। संत महापुरुष संत बाबा वरियाम सिंह जी, अति सत्कार योग माता रणजीत कौर जी, सलाना याद विच आपां समूह संगतां महापुरुष पवित्र आत्मा बाबा लखमीर सिंह जी दे संजोग दे नाल दूर दराडे तो आईयां संगतां बड़े श्रद्धा ते भावना दे नाल हर साल महापुरुषां दी याद विच जुड़ के बहिंदे आ, जिन्हां दे प्रथाए गुरबाणी दे बड़े सुंदर प्रमाण हन। बैकुंठ नगर जहां संत वासा प्रभ चरण कमल रिद माहे निवासा। सतगुरु पातशाह दे पावन बचन आउंदे हन, कबीर संगत करिए साध की अंत करे निर्बाहो, साकत संग न कीजिए जाते हुए बिना हो। सतगुरु पातशाह बड़े सुंदर प्रमाण गुरबाणी विच दिंदे हन महापुरुषां दे प्रथाए। एक पावन बचन आउंदा है, सो गुर करो जे बहुर ना करना, सो पद रवो जे बहुर ना रवना, सो ध्यान तरहो जे बहुर ना तरना, ऐसे मरहो जे बहुर ना मरना। एहो जी मरनी मरनो मरो जेड़ा मुर के मरना ना पवे। सो ऐसे साधु महापुरुष नूं जांदे आपां याद विच जुड़ बैठे हां। मैनूं किसे सूरमे दी वार कहण दा हुक्म होया, मेरे तो पहला भी ढाडी सिंह शहीदा सिंघां दा तुहानूं प्रसंग सरवण करा के गए। आओ मैं अपने समय विच रह के सूरबीर योद्धियां दीआं एक दो वारां कहण दा यतन करूंगा। मुहम्मद शाह रंगीला दिल्ली दा बादशाह, लाहौर दे सूबेदार नूं उहने हुक्म कीता कि पंजाब दे विचों सिंघां दा खात्मा कीता जावे। बस फिर की सी हुक्म सुणदिआं पत्ता पत्ता सिंघां दा वैरी हो गया, घर घाट सिंघां दे बर्बाद कीते गए, को को के बच्चियां नूं मारिया गया। उस वेले गुरु गोबिंद सिंह महाराज दा खालसा बीकानेर दे झल्लां च रिहा करदा सी। दो सूरमे बाबा बोता सिंह ते गरजा सिंह नूर दी सरां तरन तारन घोर जंगल विच रिहा करदे सी। एक मुगलां दा टोला दिल्ली तो लाहौर नूं जा रहा, वह आपस विच गल्लां करदे जा रहे हैं कि हुण ते जकरीए खान ने सारा खालसा मलिया मेट कर दिता, वह कोई पंजाब दे विच वेखण नूं सिख नहीं रह गया। जिस वेले इन्हां तुरकां ने खालसा होंद खत्म दीआं गल्लां कीतीआं ना, बाबा बोता सिंह 5 बजे दा समां सी ते जंगल चों बाहर आया। एक तुरक ने आख्या, वह तू ते इन्हां खालसा मुक गया ते ओ निहंग सिंह किधरों आ गया। उन्हें आख्या, कोई खालसा नहीं गा, ये ते खालसे दे नां उत्ते तब्बा वा, खालसा इहो जिहा नहीं हुंदा। रहतनामे जिक्र आउंदा खालसा सो जो नित जंग करे। इहदा अर्थ इह ना कढ लैणा भी जिहदे मर्जी सलोतर लै के मगर लग जे, नहीं। खालसा उह जिहड़ा काम क्रोध लोभ मोह हंकार नाल जंग करके उहनां नूं विच्चों मार के कढ देवे। खालसा सो जो नित जंग करे, खालसा सो ना मरन ते डरे, खालसा सो जो दंगा मचावे, खालसा सो जो सीस लगावे, खालसा सो जो शस्त्र को तारे, खालसा सो दुष्ट को मारे, खालसा सो जो चढ़े तुरंग, खालसा सो नित करे जंग। उहने आख्या, खालसे नहीं गे, इह ते कोई बहरूपी है। जिस वेले बोता सिंह ने सुनिया ना, रतन सिंह भंगू कहिंदा बोता सिंह ने ज्यों सुनी, ओ रहो तहां ही खलोए, जन कर बिच्छू डंक लगियो, लगी बोली सिंह सोए। सिंह नूं इतना बोली वजी ओ जितना कोई बिच्छू डंक मारदा। सिंह चित जे निश्चय धारी ते सीस लगे बिन गल ना कारी। उहने आख्या, जे किते हुण सिर धड़ दी इत्थे बाजी ना ला दीए ते फिर गुरु गोबिंद सिंह दा खालसा की होया। उहने अपने नाल दे भरा बाबा गरजा सिंह नाल सलाह कीती, ओ बाबा गरजा सिंह इह तुरकां दी फौज की आंदी आ, इह आंदे वी खालसा गुरु गोबिंद सिंह दा खत्म हो गया। उहने आख्या, हरगिज नहीं, दवें सूरमे छाला मार दिओ ना तुरकां दे सामने आए। की बोलदे जे ओ कच्चिओ पिल्लिओ, गुरु गोबिंद सिंह दा खालसा खत्म हो गया। उन्हें आख्या, गुरु गोबिंद सिंह महाराज जी दे खालसे दा जन्म दिन आ सकता पर मरन दिन कदी नहीं आ सकता। उन्हें केसरी निशान साहब गढ़ के नारा लाया, राज करेगा खालसा आकी रहे ना कोई। उन्हें आख्या, जिन्ना भी इत्थों जाना
ਉਹ ਖਾਲਸੇ ਨੂੰ ਵਸੂਲ ਦੇ ਕੇ ਜਾਵੇ, ਚੁੰਗੀ ਦੇ ਕੇ ਜਾਵੇ, ਜਗਾ ਦੇ ਕੇ ਜਾਵੇ। ਜਿਸ ਤਰ੍ਹਾਂ ਆਨਾ ਗੱਡਾ ਤੇ ਪੈਸਾ ਖੋਤਾ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਟੋਲ ਪਲਾਜਾ ਲਾਇਆ, ਉਹਨਾਂ ਲੈਣਾ ਨੂੰ ਤੁਹਾਡੇ ਸਾਹਮਣੇ ਜੋੜੀ ਕਵਿਤਾ ਵਿੱਚ ਇਉਂ ਬਿਆਨ ਕਰ ਰਹੀ ਹੈ। ਨੂਰ ਦੀ ਸਰਾਤ ਜੋਦਿਆਂ ਦਾ ਲੈਣਾ ਨੇ ਹੈ ਸੀ ਚੰਡਾ ਕੱਟਦਾ, ਸਿੱਖ ਰਾਜ ਅੱਜ ਤੋਂ ਵੱਕੇ ਹੋ ਗਿਆ ਇਹ ਹੁਕਮ ਕੱਟਦਾ, ਜਿਉਂ ਕਿ ਸਾਨੂੰ ਕਿਹੜਾ ਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਨੂਰ ਦੀ ਸਰਾਤ ਜੋਦਿਆਂ ਦਾ ਲੈਣਾ ਨੇ ਹੈ ਸੀ ਚੰਡਾ ਕੱਟਦਾ, ਸਿੱਖ ਰਾਜ ਅੱਜ ਤੋਂ ਵੱਕੇ ਹੋ ਗਿਆ ਇਹ ਹੁਕਮ ਕੱਟਦਾ, ਜਿਉਂ ਕਿ ਸਾਨੂੰ ਕਿਹੜਾ ਉਹ ਸਾਹਮਣੇ ਕਿਸ ਦੀ ਮਜਾਜ ਹੈ, ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਅੱਲਾ ਲਾਇਆ ਕਦੇ ਟਕ ਲਾਇਆ ਖੋਤੇ ਨੂੰ ਦੇਣ ਪਉ ਸਭ ਨੂੰ, ਗਿਣ ਗਿਣ ਅਸਾਨੇ ਸਭ ਲੈਣੇ ਆ ਕਰਨ ਪਲ ਨੂੰ, ਹੈਰਾਨੀ ਵਾਲੀ ਹੱਦ ਨਾ ਰਹੀ ਬਾਦਸ਼ਾਹ ਬਿਦਾਰ ਹੈ, ਦੇ ਕੇ ਵਸੂਲ ਜਾਣਾ ਪਉ ਸਭ ਨੂੰ ਖਾਲਸੇ ਦਾ ਰਾਜ ਹੈ। ਸੂਬੇਦਾਰ ਲੋੜ ਤਾਂ ਜੱਡੀ ਮਾਰਦਾ ਉਹਨੇ ਦਮ ਪੰਨਿਆ, ਮੁੱਖ ਦੇਣੀ ਸਿੰਘ ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਸਿੱਖ ਗੁੱਟ ਹੱਥ ਸੋਨਾ ਸੂਰਬੀਰ ਜੋ ਲਲਕਾਰ ਮਾਰਦਾ, ਕਰ ਜੱਜ ਸਿੰਘ ਛੇਰ ਵਾਂਗ ਕੱਟਦਾ ਨਹੀਂ ਕਿਸੇ ਤੋਂ ਹਾਰਦਾ, ਮੁੱਕ ਗਏ ਨੇ ਸਿੰਘ ਦਰਦ ਪੰਜਾਬ ਚੋਂ, ਝੂਠਿਆਂ ਦੀ ਆਵਾਜ਼ ਹੈ ਜੀ ਝੂਠਿਆਂ ਦੀ ਆਵਾਜ਼ ਹੈ, ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਚੜ੍ਹ ਵਾਲੇ ਮੁਗਲਾਂ ਦੇ ਸਾਹ ਸੁੱਕ ਕੇ ਖਾਣ ਸੇ ਪਛਾਣ ਕੇ, ਅੱਲਾ ਮੀਆਂ ਤੁਈਓ ਹੁਣ ਪੌਣੇ ਆਣ ਕੇ ਰੱਖ ਲਾ ਜੀ ਆਣ ਕੇ, ਪਲ ਪਲ ਜਿਹੜੇ ਖੁਸ਼ੀਆਂ ਮਨਾਉਂਦੇ ਸੀ ਬੰਦ ਹੋ ਗਏ ਸਾਜ ਹੈ, ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਛੜ ਦੇ ਛਪੀਲੇ ਕੱਪਰੂ ਪੰਜਾਬ ਦੇ ਹਾਨੀ ਹੁਣ ਦਿੰਦੇ ਨਾ, ਅਣਛਾ ਨਾਲ ਸਿਰ ਉੱਚਾ ਰੱਖਦੇ ਦੁਖੀ ਹੁਣ ਦਿੰਦੇ ਨਾ, ਅੱਖ ਪਲ ਕਰ ਹੱਲ ਕਰ ਦੱਸਦੇ ਵਿਖੜੇ ਜੋ ਕਾਜ ਹੈ, ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਰੰਗਾਂ ਦਾ ਸਹਾਈ ਗੁਰੂ ਪੰਥ ਖਾਲਸਾ ਮਾੜੀਆਂ ਨੂੰ ਮਾਰਨਾ, ਦਿਆਲ ਸਿੰਘ ਫੋਸੀ ਗੁਰਾਂ ਦੀ ਕੇਲੀ ਮਾਮਲਾ ਜੁਤਾਰਨਾ, ਦੇ ਕੇ ਵਸੂਲ ਰਵਾ ਰਵਾ ਭੱਜਦੇ ਡਾਡੇ ਪਈ ਪਾਜ ਹੈ, ਦੇ ਕੇ ਵਸੂਲ ਜਾਣਾ ਪਉ ਸਾਬਾ ਨੂੰ ਖਾਲਸੇ ਦਾ ਰਾਜ ਹੈ। ਘੜੀ ਕੁ ਪਹਿਲਾਂ ਆਉਂਦੇ ਸੀ ਨਾ ਵੀ ਖਾਲਸਾ ਖਤਮ ਹੋ ਗਿਆ, ਹੁਣ ਆਖਿਆ ਅੱਲਾ ਮੀਆਂ ਕਿਤੇ ਅੱਜ ਇਹਨਾਂ ਨਿਹੰਗਾ ਸਿੰਘਾਂ ਤੋਂ ਬਚਾ ਲਾ, ਮੁੜ ਕੇ ਨਹੀਂ ਇਸ ਪੱਗ ਡੰਡੀ ਤੇ ਆਉਂਦੇ, ਲੀਕਾਂ ਕੱਢ ਕੇ ਜੇਬਾਂ ਢੇਰੀ ਕਰਕੇ ਮਾਫੀਆਂ ਮੰਗ ਕੇ ਤੇ ਸਾਰੇ ਦੇ ਸਾਰੇ ਤੁਰਕ ਚੱਲਦੇ ਬਣੇ। ਜਦੋਂ 4 ਮਹੀਨੇ ਹੋ ਗਏ ਨਾ ਰਾਜ ਖਾਲਸਾ ਕਾਇਮ ਕੀਤਿਆਂ ਨੂੰ 4 ਮਹੀਨੇ, ਤੇ ਬਾਬੇ ਬੋਤਾ ਸਿੰਘ ਨੇ ਆਖਿਆ ਉਹ ਗਰਜਾ ਸਿਆ ਜਿਹੜਾ ਲਾਹੌਰ ਬੈਠਾ ਜਕਰੀਆ ਖਾਨ ਡੀਂਗਾ ਮਾਰਦਾ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖਤਮ ਕਰ ਦਿੱਤਾ, ਉਹਨੂੰ ਕਿਤਨਾ ਪਤਾ ਲੱਗੇ। ਜਿਹੜੇ ਆਉਣ ਜਾਣ ਵਾਲੇ ਸੌਦਾਗਰ ਸੀ ਨਾ, ਇੱਧਰ ਦਾ ਮਾਲ ਉੱਧਰ ਤੇ ਉੱਧਰ ਦਾ ਉੱਧਰ ਪਹੁੰਚਾਉਂਦੇ ਸੀ, ਉਹਨਾਂ ਦੇ ਕੋਲ ਇੱਕ ਬਾਬਾ ਬੋਤਾ ਸਿੰਘ ਨੇ ਚਿੱਠੀ ਲਿਖ ਕੇ ਭੇਜੀ। ਉਹ ਚਿੱਠੀ ਵਿੱਚ ਜੋ ਕਰਾਰੀਆਂ ਲੈਣਾ ਲਿਖੀਆਂ ਬਾਪੂ ਸੋਹਣ ਸਿੰਘ ਸੀਤਲ ਦੀਆਂ ਲਿਖੀਆਂ ਲੈਣਾ, ਉਹ ਕਹਿੰਦੇ ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਮੋਟਾ ਸੋਟਾ, ਲਵਾਂ ਜਗਾਤ ਆਨਾ ਗੱਡਾ ਤੇ ਪੈਸਾ ਖੋਤਾ, ਤੂੰ ਨਲਾਇਕ ਖੋਤਾ ਉਹ ਤੇਥੋਂ ਰਾਜ ਨਹੀਂ ਹੋਤਾ, ਤੂੰ ਜਾਏਗਾ ਦਰਗੇ ਰੋਤਾ, ਤੂੰ ਕਹਿ ਦੀ ਭਾਬੀ ਖਾਨੋ ਨੂੰ ਤੇਰਾ ਦੇਵਰ ਸਿੱਖ ਹੈ ਗੋਤਾ। ਭਾਬੀ ਖਾਨੋ ਕਿਉਂ ਆਖਿਆ? ਜਿਹੜੀ ਖਾਨੋ ਸੀ ਜਕਰੀਏ ਖਾਨ ਦੀ ਵੱਡੀ ਭੈਣ ਸੀ ਤੇ ਬਾਬੇ ਬੋਤਾ ਸਿੰਘ ਦੇ ਪਿੰਡ ਪੜਾਣੇ ਮਾਝੇ 'ਚ ਵਿਆਹੀ ਹੋਈ ਸੀ, ਇਸ ਕਰਕੇ ਉਹਨੂੰ ਭਾਈਚਾਰੇ ਵਜੋਂ ਚੜਾਉਣ ਵਾਸਤੇ ਵੀ ਭਾਬੀ ਖਾਨੋ ਕਿਹਾ ਗਿਆ। ਜਿਸ ਵੇਲੇ ਸੌਦਾਗਰਾਂ ਨੇ ਖੁੱਲ੍ਹਾ ਹਾਲ ਜਾ ਕੇ ਅੱਖੀਂ ਡਿੱਠਾ ਸੀਨ ਜਦੋਂ ਜਕਰੀਏ ਨੂੰ ਖੋਲ੍ਹ ਕੇ ਸੁਣਾਇਆ ਨਾ, ਉਹਨੇ ਆਖਿਆ ਉਹ ਹੈ ਕਿੰਨੇ ਕਾ ਜਿਨ੍ਹਾਂ ਨੇ ਖਾਲਸਾ ਰਾਜ ਕਾਇਮ ਕਰ ਲਿਆ।
ਉਹਨੇ ਆਖਿਆ ਹਾਕਮ ਸਾਹਿਬ ਹੈ ਤੇ ਆ ਦੋ ਹੀ ਪਰ ਆਪਣੇ ਆਪ ਨੂੰ 2.5 ਲੱਖ ਖਾਲਸਾ ਫੌਜ ਤੋਂ ਦੇਈ 2.5 ਲੱਖ ਇਹ ਨਿਹੰਗਾਂ ਸਿੰਘਾਂ ਦੇ ਬੋਲੇ ਆ ਨਿਹੰਗ ਸਿੰਘ 1 ਨੂੰ 1.25 ਲੱਖ ਆਉਂਦੇ ਆ ਦੋ ਨੂੰ ਇਹ 2.5 ਲੱਖ ਆਉਂਦੇ ਆ ਜੇ ਕੋਈ ਬੰਦਾ ਸਿਰ ਤੋਂ ਗੰਜਾ ਹੋਵੇ ਨਾ ਉਹਨੂੰ ਗੰਜਾ ਨਹੀਂ ਆਉਂਦੇ ਉਹਨੂੰ ਸਗੋਂ ਵਡਿਆ ਕੇ ਕਲਗਾ ਸਿੰਘ ਆਉਂਦੇ ਆ ਜੇ ਕੋਈ ਲੱਤ ਤੋਂ ਲੰਗੜਾ ਹੋਵੇ ਨਿਹੰਗ ਸਿੰਘ ਉਹਨੂੰ ਸਚਾਲਾ ਸਿੰਘ ਆਉਂਦੇ ਆ ਜੇ ਕੋਈ ਅੱਖਾਂ ਤੋਂ ਅੰਨਾ ਹੋਵੇ ਉਹਨੂੰ ਅੰਨਾ ਆਖ ਕੇ ਉਹਦਾ ਮਨ ਨਹੀਂ ਦਿਖਾਉਂਦੇ ਉਹਨੂੰ ਸੂਰਮਾ ਸਿੰਘ ਆਉਂਦੇ ਆ ਜੇ ਕੋਈ ਇੱਕ ਅੱਖ ਵਾਲਾ ਹੋਵੇ ਇੱਕ ਅੱਖ ਤੋਂ ਕਾਣਾ ਹੋਵੇ ਉਹਨੂੰ ਲੱਖ ਨੇਤਰਾ ਸਿੰਘ ਆਉਂਦੇ ਆ ਜਿਹੜਾ ਕੰਨਾਂ ਤੋਂ ਬੋਲਾ ਹੋਵੇ ਨਿਹੰਗ ਸਿੰਘ ਉਹਨੂੰ ਚਬਾਰੇ ਚੜ੍ਹੇ ਆਉਂਦੇ ਆ ਜਿਸ ਤਰ੍ਹਾਂ ਸਾਈਕਲ ਨੂੰ ਵਾਵਰੋਲਾ ਗੱਡੇ ਨੂੰ ਜਹਾਜ਼ ਜਹਾਜ਼ ਨੂੰ ਉੱਡਰ ਖਟੋਲਾ ਬੱਕਰੇ ਨੂੰ ਟੰਗਾ ਤੇ ਪਜਾਮੇ ਨੂੰ ਨਿਹੰਗ ਸਿੰਘ ਦਨਾਲੀ ਕਹਿੰਦੇ ਆ ਇਹ ਨਿਹੰਗਾ ਸਿੰਘਾਂ ਦੇ ਬੋਲ ਸਾਡੀ ਕੌਮ ਦੇ ਮਹਾਨ ਢਾਡੀ ਦਇਆ ਸਿੰਘ ਦਿਲਬਰ ਆਂਦਾ ਮੈਂ ਇੱਕ ਵਾਰ ਨਿਹੰਗਾ ਸਿੰਘਾਂ ਦੇ ਛਾਉਣੇ 'ਚ ਦੀਵਾਨ ਲਾਉਣ ਚਲੇ ਗਿਆ ਤੇ ਮੈਨੂੰ ਕਹਿਣ ਲੱਗੇ ਵੀ ਤੁਸੀਂ ਢਿੱਡ ਫੂਕਣੀ ਵਿਹੜੇ 'ਚ ਛਕੋਗੇ ਕਿ ਚਬਾਰੇ 'ਚ ਛਕੋਗੇ ਨਿਹੰਗ ਸਿੰਘ ਚਾਹ ਨੂੰ ਢਿੱਡ ਫੂਕਣੀ ਆਉਂਦੇ ਆ ਬਾਟੇ ਨੂੰ ਇਹ ਵਿਹੜਾ ਆਉਂਦੇ ਆ ਤੇ ਗਲਾਸ ਨੂੰ ਇਹ ਚਵਾਰਾ ਆਉਂਦੇ ਆ ਆਂਦਾ ਮੈਂ ਕਿਹਾ ਬਾਬਾ ਜੀ ਵਿਹੜੇ 'ਚ ਛਕ ਲਾਂਗੇ ਆਂਦਾ ਮੈਨੂੰ ਕੀ ਪਤਾ ਸੀ ਜਦੋਂ 2.5 ਕਿਲੋ ਦੇ ਸਾਡੇ ਗਾੜੀ ਬਾਟੇ ਲਿਆ ਕੇ ਰੱਖੇ ਨਾ ਢਿੱਡ ਫੂਕਣੀ ਦੇ ਆਂਦਾ ਮੈਂ ਕਿਹਾ ਬਾਬਾ ਜੀ ਸਾਨੂੰ ਪਤਾ ਹੁੰਦਾ ਤੁਸੀਂ ਇਹਨੂੰ ਵਿਹੜਾ ਆਉਂਦੇ ਜੇ ਤੇ ਅਸੀਂ ਚਬਾਰੇ 'ਚ ਛਕ ਲੈਂਦੇ ਇਹ ਬਾਬਾ ਜੀ ਬਿਸਕੁਟ ਛਕੋਗੇ ਬਿਸਕੁਟ ਆਂਦਾ ਜੀ ਛਕ ਲਾਂਗੇ ਆਂਦਾ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਆਨੇ ਦੀ ਇੱਕ ਵਰਗੀਆਂ ਜਦੋਂ ਸਾਡੀ ਇੱਕ ਇੱਕ ਲਿਆ ਕੇ ਤਲੀ ਤੇ ਰੱਖੀ ਨਾ ਆਂਦਾ ਮੈਂ ਕਿਹਾ ਬਾਬਾ ਜੀ ਸਾਨੂੰ ਪਤਾ ਹੁੰਦਾ ਤੁਸੀਂ ਇਹਨੂੰ ਬਿਸਕੁਟ ਆਂਦੇ ਜੇ ਇਹੋ ਜਿਹਾ ਬਿਸਕੁਟ ਤੇ ਸਾਨੂੰ ਚੌਵਾਂ ਢਾਡੀਆਂ ਨੂੰ ਇੱਕੋ ਹੀ ਵੜਾ ਸੀ ਇਹ ਨਿਹੰਗਾ ਸਿੰਘਾਂ ਦੇ ਬੋਲੇ ਆ ਇਹ ਚੜ੍ਹਦੀ ਕਲਾ ਦੇ ਬੋਲੇ ਜਥੇਦਾਰ ਕਪੂਰ ਸਿੰਘ ਨੇ ਇੱਕੇ ਦਿਨ ਬਹਿ ਕੇ ਬਣਾਏ ਸੀ ਇਹਨਾਂ ਦਾ ਕੋਈ ਕਾਰਨ ਸੀ ਕਿ ਬੰਦੇ ਦਾ ਮਨ ਢਹਿੰਦੀ ਕਲਾ ਵੱਲੇ ਜਾਵੇ ਹੀ ਨਾ ਸਿੱਖੋ ਜੇ ਕਿਤੇ ਲੰਗਰ ਮਸਤਾਨਾ ਹੋ ਜਾਣਾ ਨਾ ਜਦੋਂ ਲੰਗਰ ਮਸਤਾਨਾ ਹੋ ਜਾਓ ਜਦੋਂ ਮੁੱਕ ਜਾਓ ਉਹਨੂੰ ਮਸਤਾਨਾ ਆਉਂਦਾ ਵੀ ਲੰਗਰ ਮਸਤਾਨਾ ਹੋ ਗਿਆ ਵਰਤਣੇ ਤੇ ਭੁੱਜੇ ਛੋਲੇ ਨਾਲ ਦੇ ਪੁੱਛਣਾ ਵੀ ਅੱਜ ਲੰਗਰ 'ਚ ਕੀ ਵਰਤ ਰਿਹਾ ਉਹਨੇ ਆਖਣਾ ਜੀ ਅੱਜ ਲੰਗਰ 'ਚ ਬਦਾਮ ਵਰਤ ਰਿਹਾ ਬਦਾਮ ਤੇ ਜਦੋਂ ਇਹ ਭੁੱਜੀਆਂ ਛੋਲਿਆਂ ਨੂੰ ਬਦਾਮ ਦੱਸਣਾ ਜਦੋਂ ਦੁਸ਼ਮਣਾਂ ਨੇ ਸੁਣਨਾ ਨਾ ਉਹਨਾਂ ਆਖਣਾ ਉਹ ਜਿਹੜੇ ਨਿਰੇ ਬਦਾਮ ਖਾਂਦੇ ਆ ਇਹ ਤਾਂ ਨਹੀਂ ਸਾਨੂੰ ਛੱਡਦੇ ਸਿੱਖੋ ਆਉਣਾ ਇੱਕ ਸਿੰਘ ਨਾਲ ਦੇ ਪੁੱਛਣਾ ਵੀ ਕਿੰਨੀ ਫੌਜ ਆ ਗਈ ਆ ਆਖਣਾ ਜੀ 1.25 ਲੱਖ ਫੌਜ ਉਤਰਾਈ ਆ ਦੋ ਸਿੰਘ ਆਉਣੇ ਨਾਲ ਦੇ ਪੁੱਛਣਾ ਕੜਾਕਾ ਸਿੰਘ ਕਿੰਨੀ ਫੌਜ ਆ ਗਈ ਆ ਉਹਨੇ ਆਖਣਾ ਜੀ 2.5 ਲੱਖ ਫੌਜਾਂ ਉਤਰਾਈਆਂ ਨਾਲੇ ਅਕਾਲ ਅਕਾਲ ਦੇ ਜਕਾਰੇ ਲਾ ਦੇਣੇ ਤੇ ਦੁਸ਼ਮਣਾਂ ਨੇ ਸੁਣ ਕੇ ਜੂਆਂ ਛੱਡ ਜਾਣੀਆਂ ਉਹਨਾਂ ਆਖਣਾ ਉਹ ਇੱਥੇ ਤੇ 2.5 ਲੱਖ ਇਕੱਠਾ ਹੀ ਉਤਰਨ ਡਿਆ ਇਹਨਾਂ ਦਾ ਮੁਕਾਬਲਾ ਕੌਣ ਕਰੂਗਾ ਇਹ ਚੜ੍ਹਦੀ ਕਲਾ ਵਾਲੇ ਬੋਲੇ ਜਥੇਦਾਰ ਕਪੂਰ ਸਿੰਘ ਨੇ ਬਣਾਏ ਸੀ ਉਹਨੇ ਆਖਿਆ ਹੈ 2 ਹੀ ਆ ਪਰ ਆਪਣੇ ਆਪ ਨੂੰ 2.5 ਲੱਖ ਖਾਲਸਾ ਫੌਜ ਤੋਂ ਦੀ ਉਹਨੂੰ ਚੜ੍ਹ ਗੁੱਸਾ ਗਿਆ ਉਹਨੇ ਜਲਾਲਦੀਨ ਜਰਨੈਲ ਨੂੰ ਆਖਿਆ ਵੀ ਮਨ ਮਰਜ਼ੀ ਦੀ ਫੌਜ ਲੈ ਜਾ ਉਹਨਾਂ ਦਵਾਂ ਨੂੰ ਜਿੰਦਾ ਜਾਂ ਮੁਰਜ਼ਾ ਮੇਰੇ ਦਰਬਾਰ ਵਿੱਚ ਫੜ ਕੇ ਪੇਸ਼ ਕਰੋ 100 ਜਵਾਨ ਤੇ ਲਾਕੇ ਦੀਆਂ ਤਾੜਾਂ ਲੈ ਕੇ ਜੈ ਅਲੀ ਦੇ ਨਾਰੇ ਲਾਉਂਦਾ ਜਿਸ ਵੇਲੇ ਨੂਰ ਦੀ ਸਰਾਂ ਦੇ ਕੋਲ ਪਹੁੰਚਾ ਨਾ ਬਾਬਾ ਬੋਤਾ ਸਿੰਘ ਨੇ ਜਦੋਂ ਆਉਂਦੀ ਫੌਜ ਨੂੰ ਤੱਕਿਆ ਨਾ ਆਂਦੇ ਏਡੀ ਬੁਲੰਦ ਆਵਾਜ਼ ਵਿੱਚ ਜਕਾਰਾ ਲਾਇਆ ਓਏ 100 ਦਾ 100 ਘੋੜਾ ਉੱਥੇ ਖਲੋ ਗਿਆ ਉਹਨਾਂ ਆਖਿਆ ਓਏ ਦੁਹਾਈ ਖੁਦਾ ਦੀ ਓ ਜਿਹਦੀ ਆਵਾਜ਼ ਵਿੱਚ ਇੰਨੀ ਬੁਲੰਦੀ ਆ ਓਏ ਉਹਦੇ ਜਿਸਮ ਵਿੱਚ ਤਾਕਤ ਕਿੰਨੀ ਹੋਏਗੀ 100 ਦੀ ਹਿੰਮਤ ਨਹੀਂ ਅੱਗੇ ਆਉਣ ਦੀ ਪੈ ਰਹੀ ਫਿਰ ਬਾਬਾ ਬੋਤਾ ਸਿੰਘ ਆ ਵੰਗਾਰ ਕੇ ਉਹਨਾਂ ਦੇ ਮਗਰ ਭੱਜਾ ਜਿਤਨਾ ਕੋਈ ਛੇਰ ਛਕਾਰ ਮਗਰ ਭੱਜਦਾ ਪਹਿਲਾਂ ਤੇ ਜਿਹੜੇ ਸਲੋਤਰ ਸੀ ਉਹਨਾਂ ਦੇ ਹੱਥਾਂ ਵਿੱਚ ਡੰਡੇ ਫੜੇ ਸੀ 3-3 ਫੁੱਟ ਦੇ ਪਹਿਲਾਂ ਤੇ ਉਹ ਵਗਾਤੇ ਮਾਰੇ ਫਿਰ ਢੀਮਾਂ ਪੁੱਟ ਲਈਆਂ ਮੋਟੇ ਡੀਮ ਫਿਰ ਸਿੰਘਣ ਚਲਾਈ ਹੱਥ ਸਿੰਘਣ ਕੇ ਤੁਰਕਨ ਆਈ ਤੇ ਤੁਰਕਨ ਘੋੜੇ ਤੇ ਦੋ ਜਵਾਨਾਂ ਨੇ 100 ਦੇ ਘੋੜੇ ਇੱਕ ਰਾਂ ਹਿਲਾ ਕੇ ਰੱਖ ਦਿੱਤੇ ਦੂਰ ਹੋ ਕੇ ਜਲਾਲਦੀਨ ਨੇ ਆਖਿਆ ਬੋਤਾ ਸਿੰਘਾ ਤੇਰੀ ਇਸੇ 'ਚ ਭਲਾਈ ਆ ਤੂੰ ਹੱਥ ਖੜੇ ਕਰ ਦੇ ਤੇ ਮੈਂ ਤੈਨੂੰ ਜਕਰੀਏ ਖਾਨ ਦੇ ਕੋਲੋਂ ਮਾਫ਼ ਕਰਾ ਦੂੰਗਾ ਉਹਨੇ ਆਖਿਆ ਓਏ ਹੋਵੇ ਗੁਰੂ ਗੋਬਿੰਦ ਸਿੰਘ ਦਾ ਸਿੰਘ ਤੇ ਮਾਫ਼ੀ ਉਹਨੇ ਆਖਿਆ ਓਏ ਤੇ ਸਾਡੇ ਗੱਲ ਹੀ ਨਹੀਂ ਇਸੇ ਆਈ ਤੁਸੀਂ ਜੇ ਬਹੁਤੇ ਤੇ ਅਸੀਂ ਆ ਥੋੜ੍ਹੇ ਓਏ ਜੇ ਕਿਤੇ ਮਰਦਾਂ ਦੇ ਹੱਥ ਜਮਾ ਕੇ ਵੇਖਣੇ ਨਾ ਸਾਡੇ ਦੋ ਦੇ ਨਾਲ ਜਰਾ ਆਪਣੇ 4 ਕੱਢ ਜਦੋਂ ਨੇ 94 ਜਰਨੈਲ ਕੱਢੇ ਕਲਗੀ ਧਰਦਿਆਂ ਸਿੰਘਾਂ ਨੇ ਪੈਂਦੀ ਸੱਟੇ 4 ਦਾ ਹੀ ਸਫਾਇਆ ਕਰਤਾ ਉਹਨੇ ਆਖਿਆ ਹੁਣ ਆਂਦਾ ਹੁਣ 5-5 ਕੱਢ ਜਿਹੜੇ ਤੇਰੇ ਬੁਰਸ਼ਾਂ ਵਰਗੇ ਖੱਬੀ ਖਾਨ ਤੂੰ ਸਾਡੇ ਤੇ ਚੜ੍ਹ ਕੇ ਲਿਆ ਫਿਰ ਤੈਨੂੰ ਦੱਸੀਏ ਵੀ ਖਾਲਸੇ ਕੀ ਹੁੰਦੇ ਆ
ਜਦੋਂ ਉਹਨੇ ਚੋਣਵੇਂ ਪੰਜ ਪੰਜ ਜਰਨੈਲ ਕੱਢੇ ਉਸ ਵੇਲੇ ਕਲਗੀਧਰ ਦੀਆਂ ਸਿੰਘਾਂ ਨੇ ਰਾਜਨੀਤੀ ਦੀਆਂ ਮਹਿਰ ਸਿੰਘਾਂ ਨੇ ਰਹਿਤਵਾਰ ਸਿੰਘਾਂ ਨੇ ਜਿਤਨਾ ਪੰਜਾਂ ਪੰਜਾਂ ਦਾ ਸਫਾਇਆ ਕੀਤਾ ਸਾਕੇ ਦੀਆਂ ਲਾਣਾ ਲੈਣਾ ਤੁਹਾਡੇ ਸਾਹਮਣੇ ਜਗਰਾਜ ਸਿੰਘ ਇਉਂ ਪੇਸ਼ ਕਰ ਰਿਹਾ ਜੇ ਚਾਹ ਡਿੱਗੇ ਪੰਜ ਗੱਭਰੂ ਤੁਰਕਾਂ ਨੇ ਇਕੱਲੇ ਸਿੱਖਣ ਕੇ ਪਿੱਠਾਂ ਜੋੜ ਕੇ ਚਾਚਾ ਮੋਰਚੇ ਮੱਲੇ ਸਿੰਘ ਰੁਕਣ ਵਾਰ ਬਚਾ ਕੇ ਫਿਰ ਕਰਦੇ ਹੱਲੇ ਤਿਰਕਾ ਵੀ ਦੋਵਾਂ ਸਿੰਘਾਂ ਨੇ ਪੰਜ ਗੱਭਰੂ ਠੱਲੇ ਇਹ ਅਣਖੀ ਪਿੱਛੇ ਹਟਦੇ ਵਿੱਚ ਹੋਵੇ ਪੱਲੇ ਸ਼ੇਰਾਂ ਨਾਲ ਮੁਕਾਬਲਾ ਕਿ ਗੰਨਣ ਗੱਲੇ ਫਿਰ ਫੁਰਤੀ ਦੇ ਨਾਲ ਵਾਰ ਸੀ ਉੱਥੇ ਸਿੰਘਾਂ ਦੇ ਚੱਲੇ ਉਹਨਾਂ ਪੰਜ ਖਾਸੀ ਸੁੱਟ ਲਏ ਘੋੜਿਆਂ ਤੋਂ ਥੱਲੇ ਫਿਰ ਪੈ ਗਈ ਸਾਰੀ ਫੋਸੀ ਫਿਰ ਹੱਲਾ ਪਾਰਾ ਤੇ ਉੱਧਰ ਦੋਵਾਂ ਸੂਰੀਆਂ ਛੱਡਿਆ ਜੰਕਾਰਾ ਉੱਥੇ ਗੁੱਥਮ ਗੁੱਥਾ ਹੋ ਗਏ ਤੇ ਲਾਇਆ ਸਾਰਾ ਉੱਥੇ ਲੁੰਬ ਜਿੰਦਾ ਹੋ ਗਿਆ ਬਲਦੇਵ ਜਗਾਰਾ ਉੱਥੇ ਖੜ ਖੜ ਤੇ ਗਏ ਚਲੀਆਂ ਜੁੱਧ ਹੋਇਆ ਕਰਾਰਾ ਤੀ ਔਰ ਮਾਰਨੇ ਤੁਰਕੜੇ ਬਸ ਸਿੰਘ ਸਰਦਾਰਾ ਉੱਥੇ ਹਾਲਤ ਮਾਈ ਮੱਚ ਗਈ ਹੋਇਆ ਗੁਰਦਕਬਾਰਾ ਉਹ ਜਿੰਨੂ ਕਾਲ ਦੀ ਪੁੱਤਰੀ ਹੋ ਗਈ ਕਰ ਗਿਆ ਕਿਨਾਰਾ ਉਹ ਜਿੰਨੂ ਕਾਲ ਦੀ ਪੁੱਤਰੀ ਹੋ ਗਈ ਕਰ ਗਿਆ ਕਿਨਾਰਾ ਉਹ ਜਿੰਨੂ ਕਾਲ ਦੀ ਪੁੱਤਰੀ ਹੋ ਗਈ ਉਹ ਕਰ ਗਿਆ ਕਿਨਾਰਾ ਜਿਹਨੂੰ ਇੱਕ ਰਾ ਬਾਬਾ ਬੋਤਾ ਸਿੰਘ ਦੀ ਤੇਗ ਵੱਜ ਗਈ ਨਾ ਮੁੜ ਕੇ ਉਹਨੇ ਪਾਣੀ ਨਹੀਂ ਮੰਗਿਆ ਫਿਰ ਦੂਰੋਂ ਤੁਰਕਾਂ ਨੇ ਤੀਰ ਚਲਾਉਣੇ ਸ਼ੁਰੂ ਕੀਤੇ ਤੇ ਜਦੋਂ ਤੀਰ ਵੱਜਦਾ ਸੀ ਨਾ ਤੀਰ ਪੁੱਟ ਕੇ ਸਿੰਘ ਕਹਿੰਦੇ ਸੀ ਤੁਰਕੋ ਧਰਿਗ ਤੁਮਾਰੇ ਤੀਰ ਹਮਰਾ ਚੀਰ ਨਾ ਸਕੇ ਸਰੀਰ ਕਿਉਂਕਿ ਅੱਜ ਵਰਗੇ ਸੋਲ ਸਰੀਰ ਨਹੀਂ ਸੀ ਇਹ ਸੀ ਕੁੰਦਰਾ ਗਾੜੀ ਸੌਣ ਵਾਲੇ ਧੁੱਪਾਂ ਨਾਲ ਬਰਸਾਤਾਂ ਦੇ ਨਾਲ ਗਰਮੀਆਂ ਦੇ ਨਾਲ ਜਿਹੜਾ ਉਤਲਾ ਜਿਸਮ ਸੀ ਉਹ ਗੈਂਡੇ ਦੀ ਖਲ ਵਰਗਾ ਹੋ ਚੁੱਕਾ ਸੀ ਦੁਸ਼ਮਣਾਂ ਦਾ ਤੀਰ ਵਿੱਚੋਂ ਨਿਕਲਦਾ ਹੀ ਨਹੀਂ ਸੀ ਫਿਰ ਕੀ ਕੀਤਾ ਫਿਰ ਤੁਰਕਨ ਬੰਦੂਕ ਸੰਭਾਰੀ ਤੇ ਲਾਵੇਂ ਸਿੰਘਣ ਗੋਲੀ ਭਾਰੀ ਫਿਰ ਬੰਦੂਕ ਚੁੱਕ ਲਈ ਜਹਾਂ ਲੱਗੇ ਹੱਡ ਦੇਵੇ ਤੋੜ ਹੁਣ ਬੰਦੂਕ ਦਾ ਕੰਮ ਪਹਿਲਾਂ ਇਹ ਜਿੱਥੇ ਵਾਜੇ ਛੱਡਦੀ ਕੋਈ ਨਹੀਂ ਪਹਿਲਾਂ ਇੱਕ ਇੱਕ ਹੱਥ ਭੰਨਿਆ ਫਿਰ ਇੱਕ ਇੱਕ ਪੱਟ ਭੰਨਿਆ ਆਖਿਆ ਬੋਤਾ ਸਿੰਘਾਂ ਰੱਖਾਂਗੇ ਤੈਨੂੰ ਆਪਣੇ ਕੋਲ ਸੀ ਜ਼ਰੂਰ ਪਰ ਰੱਖਾਂਗੇ ਮੁਸਲਮਾਨ ਬਣਾ ਕੇ ਜਦੋਂ ਇਹ ਖੋਟਾ ਬਚਨ ਕੀਤਾ ਨਾ ਬਾਬਾ ਬੋਤਾ ਸਿੰਘ ਨੇ ਇੱਕ ਲਾਤੇ ਤੁਰ ਕੇ ਉਸ ਤੁਰਕ ਦਾ ਸਿਰ ਪਾੜਿਆ ਉਹਨੇ ਆਖਿਆ ਓਏ ਦੁਆਈ ਖੁਦਾ ਦੀ ਇਹ ਤੇ ਮਰੇ ਮਰੇ ਵੀ ਨਹੀਂ ਕਿਸੇ ਨੂੰ ਛੱਡਦੇ ਇੱਕਦਮ ਸਾਰੀ ਫੌਜ ਅੱਲਾ ਕਰਕੇ ਪੈ ਜਾਓ ਇੱਧਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਆਪਸ ਵਿੱਚ ਪਿੱਠਾਂ ਜੋੜੀਆਂ ਗਰੀਲਾ ਜੰਗ ਕੀਤਾ ਔਰ ਦੁਸ਼ਮਣ ਨੂੰ ਇੱਕ ਨਾ ਦੱਸ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਇਹੋ ਜਿਹਾ ਹੁੰਦਾ ਰਤਨ ਸਿੰਘ ਭੰਗੂ ਲਿਖਦਾ ਟੁੱਕ ਟੁੱਕ ਵੈ ਤੁਰਕਨ ਕਰੇ ਮੱਤ ਸਿੰਘ ਫਿਰ ਹੋਵੇਂ ਖੜੇ ਟੁੱਕ ਟੁੱਕ ਕੇ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਦੁਸ਼ਮਣਾਂ ਨੇ ਇੰਨਿਆਂ ਛੋਟਿਆਂ ਕਰ ਦਿੱਤਾ ਕਿਤੇ ਫਿਰ ਨਾ ਉੱਠ ਕੇ ਖਲੋ ਜਾਣ ਟੁੱਕ ਟੁੱਕ ਵੈ ਤੁਰਕਨ ਕਰੇ ਮੱਤ ਸਿੰਘ ਫਿਰ ਹੋਵੇਂ ਖੜੇ ਇਨ ਬਿੱਧ ਸਿੰਘ ਨੇ ਸ਼ਹੀਦੀ ਪਾਈ ਧੰਨ ਮਾਤਾ ਧੰਨ ਪਿਤਾ ਸਿਪਾਹੀ ਜਾਏ ਰਲੇ ਵੇ ਸ਼ਹੀਦਨ ਡੇਰੇ ਪੀਰ ਪਕੰਬਰ ਜਿਨ ਮਨ ਘੇਰੇ ਸ਼ਹੀਦੀ ਬੜੀ ਬੋਤਾ ਸਿੰਘ ਲਈ ਰਤਨ ਸਿੰਘ ਸੁਣੀ ਸੋਈ ਕਹੀ ਰਤਨ ਸਿੰਘ ਭੰਗੂ ਕਹਿੰਦਾ ਜੋ ਮੈਂ ਸੁਣਿਆ ਉਹ ਮੈਂ ਲਿਖ ਦਿੱਤਾ ਇਹਨਾਂ ਨੂੰ ਮਰਨ ਨੇ ਆਖਿਆ ਸੀ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹੂੰ ਕਰੂੰ ਨਿਵਾਸ ਖਾਲਸਾ ਮੇਰੋ ਮੁੱਖ ਹੈ ਅੰਗਾ ਖਾਲਸੇ ਕੇ ਹੋ ਸਤ ਸਤ ਸੰਗਾ ਖਾਲਸਾ ਮੇਰੋ ਪਿੰਡ ਪ੍ਰਾਣ ਖਾਲਸਾ ਮੇਰੀ ਜਾਨ ਕੀ ਜਾਨ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ ਦਿੱਤਾ ਆ ਸਮਾਂ ਸਾਡੀ ਵੰਡ ਵਿੱਚ ਸੂਈ ਨਿਰਧਾਰ ਸਮੇਂ ਤੇ ਪਹੁੰਚ ਚੁੱਕੀ ਹੈ ਅਤਿ ਸਤਿਕਾਰਯੋਗ ਮਹਾਂਪੁਰਸ਼ ਬਾਬਾ ਲਖਮੀਰ ਸਿੰਘ ਜੀ ਜਿਹੜਾ ਇਸ ਨਿਮਾਣੇ ਦੇ ਜਥੇ ਨੂੰ ਇੱਥੇ ਮਾਣ ਦੇ ਕੇ ਨਵਾਜਦੇ ਹਨ ਸਾਡੇ ਵਿੱਚੋਂ ਗੁਣ ਨਹੀਂ ਜਿੰਨਾ ਉਹ ਸਾਡਾ ਸਤਿਕਾਰ ਤੇ ਮਾਣ ਕਰਦੇ ਆ ਮੈਂ ਉਹ ਦਿਲ ਦੀਆਂ ਗਹਿਰਾਈਆਂ 'ਚੋਂ ਸਮੂਹ ਸੰਗਤਾਂ ਦਾ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਭਾਈ ਜਸਵੰਤ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰੂ ਕੇ ਪੰਜ ਪਿਆਰੇ ਸਾਹਿਬਾਨ ਮਾਈ ਭਾਈ ਸਭ ਦਾ ਧੰਨਵਾਦ ਸਤਿਗੁਰੂ ਪਾਤਸ਼ਾਹ ਦੇ ਪਾਵਨ ਬਚਨ ਆਉਂਦੇ ਹਨ ਸੇਵਕ ਕੀ ਓੜ ਕੇ ਨਿਭੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚੱਲ ਤੇ ਰਾਖਿਓ ਚੀਤ ਐਸੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ ਸਤਿਗੁਰੂ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰੇ ਫਤਿਹ ਗੱਜ ਕੇ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।